ਸਿੱਧੂ ਮੂਸੇਵਾਲੇ ਦਾ ਗੁਨਾਹਗਾਰ ਦੀਪਕ ਟੀਨੂ ਜਿਸ ਨੂੰ ਪੁਲਿਸ ਦੇ ਮੁਲਾਜ਼ਮ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਪੁੱਜੇ ਨੇ। ਦੱਸਦੇ ਕਿ ਦੰਦ ਦੇ ਵਿੱਚ ਦਰਦ ਹੋਣ ਦੇ ਚਲਦੇ ਦੀਪਕ ਟੀਨੂ ਨੂੰ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਦੱਸਿਆ ਇਹ ਵੀ ਜਾ ਰਿਹਾ ਕਿ ਪੈਰ ਦਾ ਲੀਗਾਮੈਂਟ ਖਰਾਬ ਹੋਣ ਦੇ ਚਲਦੇ ਦਰਦ ਕਾਫੀ ਜ਼ਿਆਦਾ ਸੀ ਔਰ ਔਰਥੋ ਦੇ ਵੱਲੋਂ ਆਪਰੇਸ਼ਨ ਕਰਨ ਦੀ ਸਲਾਹ ਜਿਹੜੀ ਦਿੱਤੀ ਗਈ ਹੈ। ਤਾਂ ਪਿਛਲੇ 6 ਮਹੀਨਿਆਂ ਦੇ ਵਿੱਚ ਦੀਪਕ ਟੀਨੂ ਨੂੰ ਦਰਦਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਚੈੱਕਅਪ ਦੇ ਲਈ ਬਠਿੰਡਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਤਾਂ ਦੱਸਦੀ ਹੈ ਕਿ ਲੋਰੈਂਸ ਗੈਂਗ ਦਾ ਇੱਕ ਨਾਮੀ ਗੈਂਗਸਟਰ ਦੀਪਕ ਟੀਨੂ ਹੈ, ਜੋ ਪੁਲਿਸ ਦੀ ਹਿਰਾਸਤ ਵਿੱਚੋਂ ਭੱਜਿਆ ਸੀ। ਉਸ ਤੋਂ ਬਾਅਦ ਦਿੱਲੀ ਦੀ ਸਪੈਸ਼ਲ ਸੈੱਲ ਦੇ ਵੱਲੋਂ ਇਸ ਨੂੰ ਅਜਮੇਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦੇ ਦੰਦ ਅਤੇ ਪੈਰ ਦੇ ਵਿੱਚ ਦਰਦਾਂ ਉੱਠੀਆਂ ਨੇ, ਜਿਸ ਤੋਂ ਬਾਅਦ ਇਸ ਨੂੰ ਸਖ਼ਤ ਸੁਰੱਖਿਆ ਦੇ ਹੇਠ ਬਠਿੰਡਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਜ਼ਿਕਰਯੋਗ ਹੈ ਕਿ ਟੀਨੂ ਕਥਿਤ ਤੌਰ 'ਤੇ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਵਿੱਚ ਅਹਿਮ ਭੂਮਿਕਾ ਨਿਭਾ ਚੁੱਕਿਆ ਔਰ ਕਤਲ ਦੀ ਯੋਜਨਾ ਦੇ ਵਿੱਚ ਦੀਪਕ ਟੀਨੂ ਦਾ ਵੱਡਾ ਹੱਥ ਸੀ। ਤਾਂ ਹੁਣ ਪੈਰ ਦਾ ਲੀਗਾਮੈਂਟ ਖਰਾਬ ਹੋਣ ਦੇ ਚਲਦੇ ਇਸ ਨੂੰ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਔਰ ਡਾਕਟਰਾਂ ਦੇ ਵੱਲੋਂ ਐਕਸਰੇ ਕਰਵਾਏ ਗਏ ਔਰ ਨਾਲ ਹੀ ਆਪਰੇਸ਼ਨ ਕਰਨ ਦੀ ਸਲਾਹ ਜਿਹੜੀ ਉਹ ਪੁਲਿਸ ਦੇ ਮੁਲਾਜ਼ਮਾਂ ਨੂੰ ਦਿੱਤੀ ਗਈ ਹੈ। ਦੀਪਕ ਨੇ ਜੀ ਇਹਨਾਂ ਦੰਦਾਂ ਦੀ ਟ੍ਰੀਟਮੈਂਟ ਵਾਸਤੇ ਲੈ ਕੇ ਆਏ ਸੀ, ਉਹ ਟ੍ਰੀਟਮੈਂਟ ਹੋ ਗਿਆ ਬਸ ਲੈ ਕੇ। ਦੰਦਾਂ ਦੀ ਸਮੱਸਿਆ ਸੀ? ਹਾਂਜੀ, ਦੰਦਾਂ ਦੀ ਸਮੱਸਿਆ। ਔਰਥੋਡੈਂਟ ਨੂੰ ਦਿਖਾਇਆ ਕਿ ਐਕਸਰੇ ਲਏ ਨਹੀਂ, ਕੋਈ ਹੋਰ ਵੀ ਹੈ? ਐਕਸਰੇ ਲਿਆ ਸੀ, ਲੈਗ ਦਾ ਲਿਆ ਹੋਇਆ, ਉਹ ਠੀਕ ਹੈ। ਲੈਗ ਦੀ ਪ੍ਰੋਬਲਮ ਸੀ? ਹਾਂਜੀ। ਸਿੱਧੂ ਮੂਸੇਵਾਲੇ ਦਾ ਗੁਨਾਹਗਾਰ ਦੀਪਕ ਟੀਨੂ ਜਿਸ ਨੂੰ ਪੁਲਿਸ ਦੇ ਮੁਲਾਜ਼ਮ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਪੁੱਜੇ ਨੇ। ਦੱਸਦੇ ਕਿ ਦੰਦ ਦੇ ਵਿੱਚ ਦਰਦ ਹੋਣ ਦੇ ਚਲਦੇ ਦੀਪਕ ਟੀਨੂ ਨੂੰ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਦੱਸਿਆ ਇਹ ਵੀ ਜਾ ਰਿਹਾ ਕਿ ਪੈਰ ਦਾ ਲੀਗਾਮੈਂਟ ਖਰਾਬ ਹੋਣ ਦੇ ਚਲਦੇ ਦਰਦ ਕਾਫੀ ਜ਼ਿਆਦਾ ਸੀ ਔਰ ਔਰਥੋ ਦੇ ਵੱਲੋਂ ਆਪਰੇਸ਼ਨ ਕਰਨ ਦੀ ਸਲਾਹ ਜਿਹੜੀ ਦਿੱਤੀ ਗਈ ਹੈ। ਤਾਂ ਪਿਛਲੇ 6 ਮਹੀਨਿਆਂ ਦੇ ਵਿੱਚ ਦੀਪਕ ਟੀਨੂ ਨੂੰ ਦਰਦਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਚੈੱਕਅਪ ਦੇ ਲਈ ਬਠਿੰਡਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਤਾਂ ਦੱਸਦੀ ਹੈ ਕਿ ਲੋਰੈਂਸ ਗੈਂਗ ਦਾ ਇੱਕ ਨਾਮੀ ਗੈਂਗਸਟਰ ਦੀਪਕ ਟੀਨੂ ਹੈ, ਜੋ ਪੁਲਿਸ ਦੀ ਹਿਰਾਸਤ ਵਿੱਚੋਂ ਭੱਜਿਆ ਸੀ। ਉਸ ਤੋਂ ਬਾਅਦ ਦਿੱਲੀ ਦੀ ਸਪੈਸ਼ਲ ਸੈੱਲ ਦੇ ਵੱਲੋਂ ਇਸ ਨੂੰ ਅਜਮੇਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦੇ ਦੰਦ ਅਤੇ ਪੈਰ ਦੇ ਵਿੱਚ ਦਰਦਾਂ ਉੱਠੀਆਂ ਨੇ, ਜਿਸ ਤੋਂ ਬਾਅਦ ਇਸ ਨੂੰ ਸਖ਼ਤ ਸੁਰੱਖਿਆ ਦੇ ਹੇਠ ਬਠਿੰਡਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਜ਼ਿਕਰਯੋਗ ਹੈ ਕਿ ਟੀਨੂ ਕਥਿਤ ਤੌਰ 'ਤੇ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਵਿੱਚ ਅਹਿਮ ਭੂਮਿਕਾ ਨਿਭਾ ਚੁੱਕਿਆ ਔਰ ਕਤਲ ਦੀ ਯੋਜਨਾ ਦੇ ਵਿੱਚ ਦੀਪਕ ਟੀਨੂ ਦਾ ਵੱਡਾ ਹੱਥ ਸੀ। ਤਾਂ ਹੁਣ ਪੈਰ ਦਾ ਲੀਗਾਮੈਂਟ ਖਰਾਬ ਹੋਣ ਦੇ ਚਲਦੇ ਇਸ ਨੂੰ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਔਰ ਡਾਕਟਰਾਂ ਦੇ ਵੱਲੋਂ ਐਕਸਰੇ ਕਰਵਾਏ ਗਏ ਔਰ ਨਾਲ ਹੀ ਆਪਰੇਸ਼ਨ ਕਰਨ ਦੀ ਸਲਾਹ ਜਿਹੜੀ ਉਹ ਪੁਲਿਸ ਦੇ ਮੁਲਾਜ਼ਮਾਂ ਨੂੰ ਦਿੱਤੀ ਗਈ ਹੈ। ਦੀਪਕ ਨੇ ਜੀ ਇਹਨਾਂ ਦੰਦਾਂ ਦੀ ਟ੍ਰੀਟਮੈਂਟ ਵਾਸਤੇ ਲੈ ਕੇ ਆਏ ਸੀ, ਉਹ ਟ੍ਰੀਟਮੈਂਟ ਹੋ ਗਿਆ ਬਸ ਲੈ ਕੇ। ਦੰਦਾਂ ਦੀ ਸਮੱਸਿਆ ਸੀ? ਹਾਂਜੀ, ਦੰਦਾਂ ਦੀ ਸਮੱਸਿਆ। ਔਰਥੋਡੈਂਟ ਨੂੰ ਦਿਖਾਇਆ ਕਿ ਐਕਸਰੇ ਲਏ ਨਹੀਂ, ਕੋਈ ਹੋਰ ਵੀ ਹੈ? ਐਕਸਰੇ ਲਿਆ ਸੀ, ਲੈਗ ਦਾ ਲਿਆ ਹੋਇਆ, ਉਹ ਠੀਕ ਹੈ। ਲੈਗ ਦੀ ਪ੍ਰੋਬਲਮ ਸੀ? ਹਾਂਜੀ।